करीब रात नूं 2 बजे मोगा दे सरकारी हस्पताल विच हफड़ा दफड़ी ते दहशत दा माहौल बन गया। हस्पताल च दाखल एक मरीज दे उत्ते कुछ लोकां दे वल्लों तेज धार हथियारां दे नाल हमला कर दिता गया। दरअसल मोगा दे सरकारी हस्पताल विच लड़ाई झगड़े विच जख्मी होके आए मरीज जसप्रीत सिंह दा आर्थो वार्ड दे विच इलाज चल रहा सी। जसप्रीत सिंह आर्थो वार्ड च जेरे इलाज सी तां करीब रात नूं 2 बजे 5 लोकां दे द्वारा उसते मुड़ तेज धार हथियार नाल हमला करन दा मामला सामने आया। हमलावरां वल्लों तेज धार हथियार दे नाल जसप्रीत दे सिर ते वार कीते गए ने। उत्थे ही मौके दे उत्ते हमलावरां ने वार्ड दे विच दाखल मरीजां नूं धमकाया ते उन्हां नूं उत्थों भजा दिता अते जसप्रीत दे नाल कुटमार कीती। जसप्रीत दे अनुसार उन्हां दे चाचे नाल हमलावरां दी कोई पुरानी रंजिश है, जिस करके बीती दुपहर जसप्रीत दे नाल उन्हां हमलावरां ने पहलां भी कुटमार कीती सी ते इसे कारण उह हस्पताल दे विच अपना इलाज करवा रहा सी। उन्हें दस्सिया कि हमलावर वार्ड दे विच आए ते उन्होंने मैनू नाल चलन लई कहा, मैं मना कर दिता तां उत्थे ही उन्होंने बाकी मरीजां दे सामने मेरे दे नाल कुटमार कीती। जदों आस पास के मरीजों वालों रोकण की कोशिश की गई तो हमलावरों ने उन्होंने भी धमकाना शुरू कर दिता, जिस कारण उन्होंने उत्ते तेज धार हथियार लहराए गए। जसप्रीत ने दस्सिया कि मैनू जख्मी करन तो बाद सारा झगड़ा हो रहा सी अते हस्पताल का कोई भी मुलाजम उत्थे नहीं पहुँचा। उत्थे वार्ड दे विच दाखल दूसरे मरीजों ने दस्सिया कि उन्होंने डराया गया अते सारी घटना उन्होंने सामने हुई है ते वह बाहर भज गए। उत्थे इस घटना बारे जानकारी देंदे हुए मोगा सरकारी हस्पताल के SMO ने दस्सिया कि इसकी जानकारी मोगा के SSP नूं दे दित्ती गई है। उत्थे थाने के SHO ने कहा कि मामला साडे कोल आ गया ते पीड़िता दे बयान लै अगली कार्रवाई शुरू की जा रही है। यह सारी घटना CCTV कैमरे में भी कैद हुई दसी जाती है। मेरा नाम जसप्रीत सिंह जी। जसप्रीत जी, कल की घटना हुआ? कल ही मैं घर तो आ रहा सी जी, रास्ते दे विच मैनू घेर के मेरे 5-6 जने ने सट्टा मारियां जी, ते बाद च उस तो बाद मैं इत्थे एडमिट हो गया जी। ते मैं राती सो रहा सीगा ते सारे मरीज सीगे इत्थे वार्ड दे विच ही, ते इन्हां ने उधरों 4 जने आए, 4 जने आके मैनू उठा के पहले मैनू कहिंदे तू साडे नाल चल। मैं कहा मैं नहीं नाल जाना, ऐ किवें तुसीं मैनू नाल ले जाओगे? कहिंदे नहीं आखी तैनूं नाल ले के जाणा। मैं कहा नहीं। फिर उन्होंने वैपन विखाए, कहिंदे बंदियां नूं तुर पा, नहीं तां फिर तैनूं त्राहशन बुरा करांगे। मैं कहा भी नहीं। उदों सारे मरीज भी बोलन लग गए, सारे उठ खड़े, रौला पै गया। फिर वो भज्जन की कोई नीति ना उन्होंने जा, एक ने मेरिया बाहां फड़ के मेरे पिछे कृपाण मारी। कौन सी बंदे? वो बंदे उतो बकना रोड तो ही है जी। हाँ जी, पुरानी रंजिश सी जी। किन्ने बंदे सी ते की सी उन्हां कोल? तिना जण कोल तां एक दो कोल कृपाना सी, एक कोल टकुआ सीगा ते एक कोल वैपन सीगा। हाँ जी, जानते जी। एक का नाम है दीपे, लेडीज का नाम दीपे आ, ते एक पुलिस वाला मुलाजम आ जी, वह ऑन ड्यूटी आ। वो जतवाल नाम की सी? कुलविंदर सिंह ASI। हाँ जी, नाल आया जी। नहीं, पहला पुरानी रंजिश सी, पहला लड़ाई हुई सी जी, वो चाचा जी उन्हों की लड़ाई हुई सी तो उस रंजा च मैंने उन्होंने घेरिया। कल जसप्रीत बापू का गुरमीत सिंह जी। की नाम? करनपाल सिंह। ਕਿਹੜੀ ਜਗ੍ਹਾ ਤੋਂ ਤੁਸੀਂ? ਖੋਸਰ ਦੀ ਹਸਪੀਟਲ ਐਡਮਿਟ ਹੋ? ਹਾਂਜੀ। ਰਾਤੀ ਕੀ ਹੋਇਆ ਸੀ ਇੱਥੇ? ਕੀ ਵਾਕਿਆ ਹੋਇਆ ਸੀ ਸਾਰੇ? ਰਾਤੀ ਜੀ ਪਹਿਲਾਂ ਤਾਂ ਬੰਦਾ ਉੱਥੋਂ ਦੀ ਵੇਹਦਾ ਸ਼ੀਸ਼ੇ, ਮੈਂ ਜਾਗਦੇ ਪਿਆ ਸੀਗਾ, ਉਹਨੇ ਪਹਿਲਾਂ ਤਾਂ ਵੈਰਲਾ ਥਾਣੇ ਦੇ ਝਾਕਿਆ, ਉਹ ਮੁੜ ਕੇ ਉਹ ਨਾਲ ਲੇਡੀ ਸੀਗੀ, ਅਤੇ ਲੇਡੀ ਸੀ ਉਹ ਆ ਕੇ ਅੰਦਰ ਹੀ ਵੜ ਗਈ ਆ, ਇਹਨਾਂ ਨੂੰ ਆ ਕੇ ਉੱਤੋਂ ਨੱਪ ਲਿਆ ਉਹਨਾਂ ਨੇ। ਹਾਂਜੀ, ਉੱਤੋਂ ਤੋਂ ਉਦੋਂ ਹੀ ਕੁੱਟਿਆ ਉਹਨਾਂ ਨੇ ਇਹਨਾਂ ਨੂੰ, ਕਹਿੰਦੇ ਤੁਸੀਂ ਕਰੋ ਬਾਹਰ ਜਾਓ ਵੀ ਜਿੱਥੇ ਝਾਕਾ ਦਾ ਸਮਾਨ ਲੈ ਜਾਓ, ਚੱਕ ਕੇ ਸਾਰਾ ਕੁਝ ਲੈ ਜਾਓ ਚੱਕ ਕੇ। ਕਿੰਨੀ ਕੁ ਸੰਖਿਆ ਸੀਗੇ ਉਹ ਬੰਦੇ ਜਿਹੜੇ ਆਏ ਸੀ? 4 ਜਣੇ ਸੀ। ਕਿੱਦਾਂ ਦੇ ਸੀਗੇ ਕੁਛ ਪਤਾ? ਹਾਂਜੀ, ਪਛਾਣ ਜੀ ਆਉਂਦੇ, ਹਥਿਆਰ ਸੀ, ਸਾਰਾ ਕੁਛ ਸੀ, ਹਥਿਆਰ ਵੀ ਕੋਲ ਸੀਗੇ, ਗੰਡਾਸੀਆਂ ਸੀ, ਕਿਰਪਾਨਾਂ ਸੀ ਕੋਲ ਡੱਬਾ ਦੇ ਵਿੱਚ ਉਹਨਾਂ ਦੇ, ਵਾਰ ਵਾਰ ਵੀ ਸੀ ਇੱਕ ਬੰਦੇ ਕੋਲ, ਪੁਲਿਸ ਦੀ ਵਰਦੀ ਪਾਈ ਇੱਕ ਬੰਦੇ, ਪੁਲਿਸ ਦੀ ਵਰਦੀ? ਹਾਂਜੀ, ਉੱਤੋਂ ਨਹੀਂ ਵੇਖਿਆ, ਪੈਂਟ ਵੇ ਵੇਖੀ ਪੁਲਿਸ ਦੀ। ਅੱਛਾ ਜੀ। ਹਾਂਜੀ ਹਾਂਜੀ, ਅਤੇ ਉਹ ਕਹਿੰਦਾ ਵੀ ਤੁਸੀਂ ਅੱਗੇ ਬਿਆਨ ਕਰਾਉਂਦੇ ਆ ਵੀ ਉਂਗਲ ਟੁੱਟੀ ਆ ਤੁਹਾਡੀ, ਐਂ ਟੁੱਟੀ ਆ, ਤੁਸੀਂ ਗੱਲ ਕਰਦੇ ਆ ਥਾਣੇਦਾਰ ਦੀ, ਕਹਿੰਦਾ ਪਰਚੇ ਦੀ, ਥਾਣੇਦਾਰ ਤਾਂ ਕਹਿੰਦਾ ਮੈਨੂੰ ਮੌਤ ਕੇ ਮੈਨੂੰ ਪੁੱਛ ਕੇ ਜਾਂਦਾ ਨਹੀਂ, ਛਿੱਟੀ ਟੂ ਵਾਲਾ ਕਹਿੰਦਾ, ਉਹ ਬੰਦੇ ਨੇ ਇਹ ਗੱਲ ਕਹੀ। ਅਸੀਂ ਪਰਸੋਂ ਸ਼ਨੀਵਾਰ ਤੋਂ ਹੀ। ਰਾਤੀ ਕੀ ਹਾਦਸਾ ਹੋਇਆ?
ਰਾਤੀ ਸਰ ਇੱਥੇ 3-4 ਮੈਂ ਤਾਂ ਸੁੱਤੀ ਪਈ ਸੀ ਪਹਿਲਾਂ ਹੀ, ਜਦੋਂ ਆ ਕੇ ਉਹ ਵੀਰੇ ਨੂੰ ਉੱਤੋਂ ਉਹਨਾਂ ਨੇ ਨੱਪ ਲਿਆ ਜੀ। ਇੱਕ ਮੈਡਮ ਸੀ ਆਪਸੀ ਗੁੜੀਆ ਸੀਗੀ, ਦੋ ਜਣੇ ਇੱਕ ਪੁਲਿਸ ਵਾਲਾ ਅਫਸਰ ਸੀਗਾ ਜੀ, ਉਹਨਾਂ ਨੇ ਆ ਕੇ ਅਤੇ ਉਹਨੂੰ ਵੀਰੇ ਨੂੰ ਕਹਿੰਦੇ ਤੂੰ ਨਾਲ ਚੱਲ, ਕਹਿੰਦੇ ਸਾਡੇ ਤੂੰ ਨਾਲ ਚੱਲ, ਤੇਰੇ ਨਾਲ ਘਰੇ ਥੱਲੇ ਜਾ ਕੇ ਗੱਲ ਕਰਨੀ ਆ। ਇਹ ਵੀਰੇ ਕਹਿੰਦਾ ਮੈਂ ਤੁਸੀਂ ਚੱਲੇ ਜਾਓ ਮੈਂ ਆ ਜੂੰਗਾ, ਤੁਸੀਂ ਚੱਲੇ ਜਾਓ ਮੈਂ ਆ ਜੂੰਗਾ, ਕਹਿੰਦਾ ਨਹੀਂ ਤੂੰ ਨਾਲ ਚੱਲ। ਉਹ ਮੈਡਮ ਕਹਿੰਦੀ ਤੂੰ ਨਾਲ ਚੱਲ, ਕਹਿੰਦੇ ਅਖੇ ਤੂੰ ਨਾਲ ਚੱਲ। ਉਹਦੇ ਇੱਥੇ ਸੀਗਾ ਪਿਸਤੌਲ ਵੀ ਡਾਇਆ ਹੋਇਆ ਸੀਗਾ, ਕਾਪਾ ਵੀ ਸੀਗਾ ਉਹਦੇ ਵਿੱਚ। ਉਹ ਅਸੀਂ ਉਹਨੂੰ ਜਦੋਂ ਰੌਲਾ ਪਾਉਂਦੇ ਸੀ ਅਸੀਂ ਰੋਕਦੇ ਸੀਗੇ ਜੀ, ਅਤੇ ਉਹ ਫਿਰ ਸਾਨੂੰ ਕਹਿੰਦੇ ਤੁਸੀਂ ਚੁੱਪ ਕਰ ਜਾਓ, ਨਹੀਂ ਤੁਹਾਨੂੰ ਵੀ ਅਸੀਂ ਨਾਲ ਹੀ ਕਰਾਂਗੇ, ਵੀ ਨਾਲ ਹੀ ਮਾਰਾਂਗੇ ਤੁਹਾਨੂੰ ਵੀ। ਅਤੇ ਸਾਨੂੰ ਵੀ ਦਬਾਉਂਦੇ ਸੀਗੇ, ਅਸੀਂ ਫਿਰ ਬੋਲੇ ਨਹੀਂ ਮੁੜ ਕੇ ਬਾਅਦ 'ਚ। ਫਿਰ ਬਾਅਦ 'ਚ ਉਹ ਵੀਰੇ ਨਾਲ ਧੱਕਾ ਕਰੀ ਗਏ ਕਰੀ ਗਏ, ਉਹਨਾਂ ਨੇ ਵੀਡੀਓ ਵੀ ਬਣਾਈ ਆਪਦੀ ਘਰਦਿਆਂ ਨੂੰ ਧੱਕਾ, ਫਿਰ ਉਹ ਕਰੀ ਗਏ ਵੀਰੇ ਨਾਲ ਧੱਕਾ, ਫਿਰ ਵੀਰਾ ਉੱਠ ਕੇ ਖੜ ਗਿਆ। ਫਿਰ ਵੀਰੇ ਨੂੰ ਕਹਿੰਦੇ ਤੈਨੂੰ ਅਸੀਂ ਮਾਰ ਦਾਂਗੇ, ਤੁਸੀਂ ਐਂ ਕਰਾਂਗੇ। ਵੀਰੇ ਦੇ ਮੁੜ ਪਿਸਤੌਲ ਉੱਥੇ ਵਿਖਾਉਣ ਲੱਗ ਗਿਆ ਉਹ ਅਫਸਰ ਪੁਲਿਸ ਵਾਲਾ ਜੀ, ਮੁੜ ਕੇ ਉਹਨੇ ਚੱਕ ਕੇ ਆ ਕੇ ਉਹਦੇ ਅੱਗੇ ਪਿੱਛੇ ਕਾਪਾ ਮਾਰਿਆ ਪਿੱਛੇ ਜੀ ਉਹਦੇ। ਇਹ ਸਾਰਾ ਵਾਕਿਆ ਤੁਹਾਡੇ ਸਾਹਮਣੇ ਹੋਇਆ? ਹਾਂਜੀ ਜੀ। ਫਿਰ ਮੈਂ ਭੱਜ ਗਈ, ਮੇਰੇ ਘਬਰਾਹਟ ਹੋਣ ਲੱਗ ਗਈ, ਮੈਂ ਬਾਹਰ ਭੱਜ ਗਈ, ਰੌਲਾ ਪਾਉਣ ਲੱਗ ਗਈ। ਫਿਰ ਮੈਡਮ ਕੋਈ ਨਹੀਂ, ਬਹੁਤ ਟਾਈਮ ਇੱਥੇ ਹੋਈਗੀ ਬਹਿਸ, ਕੋਈ ਮੈਡਮ ਨਹੀਂ ਆਈ, ਕੋਈ ਨਹੀਂ ਆਈ ਸੀ ਇੱਥੇ, ਨਹੀਂ ਕੋਈ ਨਹੀਂ ਆਈ। ਜਦੋਂ ਬਾਹਲਾ ਵੀਰੇ ਨੇ ਜਾ ਕੇ ਬਾਹਰ ਭੱਜ ਗਏ, ਵੀਰੇ ਨੇ ਰੌਲਾ ਪਾਇਆ ਬਾਹਰ ਜਾ ਕੇ, ਫਿਰ ਉਹ ਆਏ ਸਾਰੇ। ਦੇ ਵਿੱਚ ਜਿਹੜਾ ਹੈਗਾ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈਗਾ, ਹਥਿਆਰ ਲੈ ਕੇ ਲੋਕ ਇੱਥੇ ਪਹੁੰਚੇ ਨੇ ਔਰ ਮਰੀਜ਼ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ। ਉਹ ਆਪੋਜੀਸ਼ਨ ਪਾਰਟੀ ਵਾਲੇ ਸੀ ਜੀ, ਜੋ ਨੌਲੇਜ 'ਚ ਆਇਆ ਹੈ ਸਾਰੀ, ਅਤੇ ਸਟਾਫ ਨੇ ਲਿਖਤੀ ਰੂਪ 'ਚ ਰਾਤੀ ਕੰਪਲੇਂਟ ਕਰਤੀ ਹੈ, ਅਤੇ ਪੁਲਿਸ ਵਾਲੇ ਇੱਕ ਜਣੇ ਨੂੰ ਫੜ ਕੇ ਲੈ ਗਏ ਹੈ। ਬਾਕੀ ਸਿਕਿਉਰਟੀ ਵਾਲਿਆਂ ਨੂੰ ਵੀ ਕਿਹਾ ਗਿਆ ਹੈ, ਅਤੇ ਅਸੀਂ ਇਨਕਰੀਜ਼ ਕਰਨ ਲਈ ਸਿਕਿਉਰਟੀ ਬੋਲੀ ਹੈ, ਅਤੇ ਪੁਲਿਸ ਪਿਕਟ ਬਣਾਉਣ ਦੀ ਅੱਜ SSP ਸਾਹਿਬ ਨੂੰ ਦਰਖਾਸਤ ਦੇਵਾਂਗੇ ਕਿ ਇੱਥੇ ਪੁਲਿਸ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਇੱਕ ਪਿਕਟ ਬਣ ਸਕੇ। ਸਟਾਫ ਵੀ ਕਾਫੀ ਦਹਿਸ਼ਤ ਦੇ ਵਿੱਚ ਆ ਗਿਆ ਜੀ ਕਾਫੀ? ਨੈਚੁਰਲੀ ਜੀ, ਸਟਾਫ ਤਾਂ ਆਉਂਦਾ ਹੀ ਹੈ ਜਦੋਂ ਇੱਕ ਸਟਾਫ ਇੱਕ ਵਾਰਡ ਦੇ ਵਿੱਚ ਸਟਾਫ ਵਾਰਡ ਅਟੈਂਡੈਂਟ ਅਤੇ ਸਵੀਪਰ ਹੁੰਦੇ ਆ, ਅਤੇ ਜਦੋਂ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਆਉਂਦਾ ਤਾਂ ਦਹਿਸ਼ਤ ਆਪਣੇ ਆਪ ਹੋ ਜਾਂਦੀ ਹੈ। ਕੋਈ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ? ਹਾਂਜੀ, ਜੋ ਇਨੀਸ਼ੀਅਲ ਰਿਪੋਰਟਸ ਆਈਆਂ ਜੀ ਉਹਨਾਂ ਦੇ ਕੋਲ ਹਥਿਆਰ ਸੀਗੇ, ਤੋ ਉਹ ਇਹ ਸੋਚੀ ਸਮਝੀ ਉਹਨਾਂ ਦੀ ਸਾਜਿਸ਼ ਸੀ ਜੀ। ਕੋਈ CCTV ਵੀ ਰਿਕਾਰਡ ਆਉਡੀਓ ਹੋਊਗੀ ਸਾਰੀ ਸਾਰੀ? ਹਾਂਜੀ, CCTV ਫੁਟੇਜ ਹੈ ਜੀ, ਸਾਰੀ ਰਿਕਾਰਡਿੰਗ ਹੈ। ਅੱਛਾ ਜੀ ਸਾਹਿਬ, ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦੇ ਉੱਪਰ ਹਮਲਾ ਕੀਤਾ ਗਿਆ ਹੈਗਾ, ਕੀ ਹੈ ਘਟਨਾ? ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਸਿਵਲ ਹੋਸਪਿਟਲ ਤੋਂ ਵੀ ਕੋਈ ਲੜਾਈ ਕਾਰਨ ਇੱਥੇ ਜਸਪ੍ਰੀਤ ਸਿੰਘ ਜੱਸਾ ਬੁੱਕਨਾਲਾ ਰੋਡ ਦਾਖਲ ਹੋਇਆ, ਜਿਸ ਦੇ ਸੰਬੰਧ ਵਿੱਚ ਅਸੀਂ ਅੱਜ ASI ਨੂੰ ਉੱਥੇ ਭੇਜ ਕੇ ਉਹਦਾ ਸਟੇਟਮੈਂਟ ਰਿਕਾਰਡ ਕਰਦੇ ਹਾਂ। ਉਹ ਸੇਮ ਪਾਰਟੀਆਂ ਦੋਨੋਂ ਹੀ ਫਿਰ ਉੱਥੇ ਕੋਈ ਰਾਤ ਪਤਾ ਇਨਫੋਰਮੇਸ਼ਨ ਮਿਲੀ ਹੈ ਵੀ ਕਲੈਸ਼ ਹੋਇਆ ਉਹਨਾਂ ਦਾ। ਬਾਕੀ ਅਸੀਂ CCTV ਕੈਮਰੇ ਦੇਖ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।